अस्सलाम वालेकुम। बड़ियां आवाज़ां दुनिया तुसीं सुनियां होणगियां। हाँ जी, ते कुछ आवाज़ां तुहानूं मैं सुना के पेश करना, उन्हां ते गौर कीता जाए। जानवर मरिया हुंदा कुत्ते खाने ना पुछदे की भाल। जानवर मरिया हुंदा कुत्ते खाने नी ना पुछदे की भाल। किवें पुछदियां ने? लोग कुत्ते की जवाब देते हैं वुफ वुफ वुफ, यानी कि मुंह पे। एक छोटा जिहा कतूरा हुंदा हड्डी लै के साइड ते तुर जांदा। वड्डा कुत्ता कोल आंदा, छोटा कुत्ता घूर के की कहंदा? हुण वड्डे कुत्ते ने हड्डी खोली, ओह अग्गों की करदा जी? ਉਹਦਾ ਮੁੰਡਾ ਕੁੱਤਾ ਵਟਾ ਮਾਰਦਾ ਤੇ ਕੁੱਤਾ ਹੀ ਕਰਦਾ। ਡੰਗਰਾਂ ਦਾ ਵਾੜਾ ਹੁੰਦਾ, ਅੰਦਰ ਬਾਬਾ ਡੰਗਰ ਵੱਜੇ ਹੁੰਦੇ ਨੇ। ਮੱਝ ਨੂੰ ਪਿਆਸ ਲੱਗੀ ਹੈ, ਪਾਣੀ ਕਿਵੇਂ ਮੰਗਦੀ ਹੈ? ਇੱਕ ਸਾਈਡ ਤੇ ਗਾਂ ਬੱਜੀ ਹੁੰਦੀ ਹੈ, ਉਹ ਅੰਮਾ ਨੂੰ ਆਵਾਜ਼ਾਂ ਮਾਰਦੀ, ਉਹ ਕਹਿੰਦੀ ਇੱਕ ਸਾਈਡ ਤੇ ਭੇਡੂ ਬੱਜਿਆ ਹੁੰਦਾ, ਅੱਬੇ ਨੂੰ ਆਵਾਜ਼ਾਂ ਮਾਰਦਾ, ਉਹ ਕਹਿੰਦਾ ਇੱਕ ਲੇਲੇ ਨੂੰ ਘੋਟੂ ਆਇਆ ਹੁੰਦਾ, ਦੀ ਆਵਾਜ਼ ਵੱਖਰੀ ਨਿਕਲਦੀ, ਉਹ ਕਹਿੰਦਾ ਕੁਕੜੀ ਆਂਡਾ ਦੇ ਕੇ ਬਾਹਰ ਆਂਦੀ ਹੈ, ਦੱਸਦੀ ਆਂਡਾ ਦਿੱਤਾ ਕਿਵੇਂ ਦੱਸਦੀ? ਇੰਨੀ ਦੇਰ ਚ ਕੁੱਕੜ ਸੁਣ ਕੇ ਆ ਜਾਂਦਾ। ਕੁੱਕੜ ਕੀ ਕਹਿੰਦਾ? ਦੋ ਬਿੱਲੀਆਂ ਬਨੇਰੇ ਤੇ ਬੈਠੀਆਂ ਹੁੰਦੀਆਂ, ਦੋ ਬਿੱਲੀਆਂ ਬਨੇਰੇ ਤੇ ਬੈਠੀਆਂ ਨੇ, ਥੱਲੇ ਦੁੱਧ ਵਾਲੀ ਦੇਸ਼ ਪਈ ਹੈ। ਬਿੱਲੀ ਕੋਲ ਜਾਂਦੀ, ਦੂਜੀ ਕੋਲ ਆਂਦੀ, ਦੋਵਾਂ ਦੀ ਆਪਸ ਚ ਲੜਾਈ ਕਿਵੇਂ ਹੁੰਦੀ ਹੈ? ਆ ਵੇਖੋ ਜੀ, ਹੁਣ ਉੱਤੇ ਠਹਿਰ ਜਾਓ, ਕਵਿਆਂ ਲੰਘ ਲੈਣਾ। ਇਹ ਉੱਤੇ ਕਵਾ ਇੱਕ ਵੀ ਨਹੀਂ ਹੁਣ। ਤੇ ਹੁਣ ਤੁਹਾਡੇ ਸਾਹਮਣੇ ਹਜ਼ਾਰਾਂ ਕਵੇ ਆਣਗੇ। ਕਿਵੇਂ ਆਂਦੇ ਨੇ ਹੁਣ ਤੁਹਾਨੂੰ ਦੱਸਾਂਗੇ।
ਲਓ ਜੀ ਲੋ ਜੀ ਐਸ ਕਾਂ ਤੁਹਾਡੇ ਮਾਰੀ ਕਾਂ ਉਹ ਪਰ ਦਰਖਤ ਉਹ ਫਨਕਾਰ ਵਾਲੇ ਤੇ ਮਾਰ ਕੇ ਕਾਂ ਕਰਦੇ ਆ ਪਤਾ ਲੱਗੇ ਨਾ ਦੋ ਖੋਤੇ ਪੈਲੀ ਚ ਝੁਕਦੇ ਹੁੰਦੇ ਨੇ ਉਧਰੋਂ ਖੋਤੀ ਰੇੜੀ ਆਂਦੀ ਖੋਤੇ ਵੇਖ ਕੇ ਖੋਤੇ ਕੀ ਕਰਦੇ ਹਨ